ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ, ਜੋਸ਼ੀ ਫਾਊਂਡੇਸ਼ਨ ਦਾ ਬਹੁਤ ਸ਼ੁਕਰੀਆ। ਦਰਅਸਲ ਇਹ ਜ਼ਰੂਰੀ ਨਹੀਂ ਹੈ ਕਿ ਪੋਇਟਰੀ ਦੇ ਵਿੱਚ ਜੇ ਸਬਜੈਕਟ ਤੇ ਤੁਸੀਂ ਇਹ ਰੱਖਿਆ ਕਿ ਉਹਦੇ ਚ ਜ਼ਰੂਰੀ ਹੈ ਕਿ ਸ਼ਰਾਬ ਲਫ਼ਜ਼ ਆਏ ਜਾਂ ਨਸ਼ਾ ਆਏ। ਅਸਲ ਪ੍ਰੋਬਲਮਸ ਜਿਹੜੀਆਂ ਇੰਟਰਕਨੈਕਟਡ ਨੇ, ਚਾਹੇ ਉਹ ਪੰਜਾਬ ਦੀ ਹੈ ਜਾਂ ਦੇਸ਼ ਦੀ ਜਾਂ ਦੁਨੀਆ ਦੀ, ਉਹ ਸਾਰੀਆਂ ਸਮੱਸਿਆਵਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ। ਚਾਹੇ ਉਹ ਕਿਸਾਨ ਦੀ ਖੁਦਕੁਸ਼ੀ ਹੈ, ਚਾਹੇ ਵਾਤਾਵਰਣ ਦਾ ਮਸਲਾ, ਪਾਣੀ ਦਾ ਮਸਲਾ, ਡਰੱਗ ਦਾ ਮਸਲਾ। ਸੋ ਮੇਰੇ ਤਿੰਨ ਗਜ਼ਲਾਂ ਦੇ ਕੁਝ ਸ਼ੇਰ ਵੱਖਰੇ ਵੱਖਰੇ ਹੋਣਗੇ, ਪਰ ਉਹ ਸਾਰੀਆਂ ਗੱਲਾਂ ਉਹਦੇ ਚ ਹੋਣਗੀਆਂ। ਇਹ ਗਜ਼ਲ ਦਾ ਸ਼ਮਸ ਜੀ ਮਤਲਾ, ਵੀ ਬੜੀ ਜਰਜ਼ਰ ਹੋਈ ਕਿਸ਼ਤੀ, ਬੜੀ ਜਰਜ਼ਰ ਹੋਈ ਕਿਸ਼ਤੀ ਮਲਾ ਸਸਤਾਉਣ ਲੱਗਾ ਹੈ, ਬੜੀ ਜਰਜ਼ਰ ਹੋਈ ਕਿਸ਼ਤੀ ਮਲਾ ਸਸਤਾਉਣ ਲੱਗਾ ਹੈ, ਸਮੁੰਦਰ ਅੱਜ ਕੱਲ ਮੱਛੀਆਂ ਨੂੰ ਸੁੱਕਣੇ ਪਾਉਣ ਲੱਗਾ ਹੈ, ਬੜੀ ਜਰਜ਼ਰ ਹੋਈ ਕਿਸ਼ਤੀ ਮਲਾ ਸਸਤਾਉਣ ਲੱਗਾ ਹੈ, ਸਮੁੰਦਰ ਅੱਜ ਕੱਲ ਮੱਛੀਆਂ ਨੂੰ ਸੁੱਕਣੇ ਪਾਉਣ ਲੱਗਾ ਹੈ। ਤੂੰ ਸ਼ੇਰ ਸੁਣੋ, ਵੀ ਉਹਦੇ ਸ਼ਬਦਾਂ ਚ ਜੁਗਨੂੰ, ਚਿਣਗ ਤੇ ਸੂਰਜ ਦੇ ਦਾਅਵੇ ਨੇ, ਉਹਦੇ ਸ਼ਬਦਾਂ ਚ ਜੁਗਨੂੰ, ਚਿਣਗ ਤੇ ਸੂਰਜ ਦੇ ਦਾਅਵੇ ਨੇ, ਮਗਰ ਅਮਲਾਂ ਚੋ ਚਾਨਣ ਦੇ ਰੁੱਖ ਕਟਵਾਉਣ ਲੱਗਾ ਹੈ, ਮਗਰ ਅਮਲਾਂ ਚੋ ਚਾਨਣ ਦੇ ਰੁੱਖ ਕਟਵਾਉਣ ਲੱਗਾ ਹੈ। ਤੂੰ ਸ਼ੇਰ ਸੁਣੋ ਕਿ ਸਜ਼ਾ ਕੈਸੀ ਮਿਲੀ, ਸ਼ਬਦਾਂ ਸੁਰਾਂ ਸਾਜਿੰਦਿਆਂ ਨੂੰ ਹੈ, ਸਜ਼ਾ ਕੈਸੀ ਮਿਲੀ ਸ਼ਬਦਾਂ ਸੁਰਾਂ ਸਾਜਿੰਦਿਆਂ ਨੂੰ ਹੈ, ਕਿ ਕੋਇਲਾ ਬੇਦਖਲ ਕਰਕੇ ਹਰ ਇੱਕ ਕਾਂ ਗਾਉਣ ਲੱਗਾ ਹੈ। ਸਜ਼ਾ ਕੈਸੀ ਮਿਲੀ, ਸਜ਼ਾ ਕੈਸੀ ਮਿਲੀ ਸ਼ਬਦਾਂ ਸੁਰਾਂ ਸਾਜਿੰਦਿਆਂ ਨੂੰ ਹੈ, ਕਿ ਕੋਇਲਾ ਬੇਦਖਲ ਕਰਕੇ ਹਰ ਇੱਕ ਕਾਂ ਗਾਉਣ ਲੱਗਾ ਹੈ। ਤੂੰ ਸ਼ੇਰ ਸੁਣੋ ਕਿ ਤੁਸੀਂ ਉੱਚੀ ਨਾ ਬੋਲੋ ਤੇ ਸੁਣੋ ਲਹਿਰਾਂ ਦੀ ਸਰਗੋਸ਼ੀ, ਤੁਸੀਂ ਉੱਚੀ ਨਾ ਬੋਲੋ ਤੇ ਸੁਣੋ ਲਹਿਰਾਂ ਦੀ ਸਰਗੋਸ਼ੀ, ਕਿ ਅੱਧੀ ਰਾਤ ਹੈ ਚੰਨ ਝੀਲ ਅੰਦਰ ਸੌਣ ਲੱਗਾ ਹੈ। ਤੁਸੀਂ ਉੱਚੀ ਨਾ ਬੋਲੋ, ਤੁਸੀਂ ਉੱਚੀ ਨਾ ਬੋਲੋ ਤੇ ਸੁਣੋ ਲਹਿਰਾਂ ਦੀ ਸਰਗੋਸ਼ੀ, ਕਿ ਅੱਧੀ ਰਾਤ ਹੈ ਚੰਨ ਝੀਲ ਅੰਦਰ ਸੌਣ ਲੱਗਾ ਹੈ। ਤੋ ਇਹ ਜਾ ਕੇ ਰਾਜੇ ਦੇ ਦਰਬਾਰ ਉਸਦਾ ਗੀਤ ਗਾਏਗਾ। ਮੈਂ ਆਪਣੇ ਬਾਰੇ ਗੱਲ ਕਰ ਰਿਹਾ, ਕਵੀਆਂ ਦੀ ਜਮਾਤ ਬਾਰੇ। ਇਹ ਜਾ ਕੇ ਰਾਜੇ ਦੇ ਦਰਬਾਰ ਉਸਦਾ ਗੀਤ ਗਾਏਗਾ, ਕਵੀ ਰਾਜੇ ਦੇ ਖੰਜਰ ਨੂੰ ਜਿਵੇਂ ਲਿਸ਼ਕਾਉਣ ਲੱਗਾ ਹੈ। ਇਹ ਜਾ ਕੇ ਰਾਜੇ ਦੇ ਦਰਬਾਰ ਉਸਦਾ ਗੀਤ ਗਾਏਗਾ, ਕਵੀ ਰਾਜੇ ਦੇ ਖੰਜਰ ਨੂੰ ਜਿਵੇਂ ਲਿਸ਼ਕਾਉਣ ਲੱਗਾ। ਗਜ਼ਲ ਦਾ ਮਤਲਬ ਦੇਖੋ, ਗਜ਼ਲ ਦਾ ਮਤਲਬ ਪੰਜਾਬ ਦੇ ਹਰ ਪਿੰਡ ਨੂੰ ਤੁਸੀਂ ਜਾਣਦੇ ਹੋ। ਸੋ ਪਿੰਡ ਤੋਂ ਗਜ਼ਲ ਦਾ ਮਤਲਬ ਸ਼ੁਰੂ ਹੁੰਦਾ ਕਿ ਮੈਂ ਕੈਸਾ ਪਿੰਡ ਹਾਂ ਕਾਲਖ ਜੋ ਮੈਨੂੰ ਨਿਗਲਦੀ ਜਾਂਦੀ, ਮੈਂ ਕੈਸਾ ਪਿੰਡ ਹਾਂ ਕਾਲਖ ਜੋ ਮੈਨੂੰ ਨਿਗਲਦੀ ਜਾਂਦੀ, ਉਹ ਮੇਰੇ ਚੋਂ ਦੀਵਿਆਂ ਜੋਗੀ ਵੀ ਮਿੱਟੀ ਮੁੱਕਦੀ ਜਾਂਦੀ। ਮੈਂ ਕੈਸਾ ਪਿੰਡ ਹਾਂ ਕਾਲਖ ਜੋ ਮੈਨੂੰ ਨਿਗਲਦੀ ਜਾਂਦੀ, ਮੇਰੇ ਚੋਂ ਦੀਵਿਆਂ ਜੋਗੀ ਵੀ ਮਿੱਟੀ ਮੁੱਕਦੀ ਜਾਂਦੀ। ਚਿੱਟਾ ਪਿੰਡ ਦੇ ਹੈ ਖੂਨ ਵਿੱਚ ਪਸਰਦਾ ਜਾਂਦਾ, ਚਿੱਟਾ ਪਿੰਡ ਦੇ ਹੈ ਖੂਨ ਵਿੱਚ ਪਸਰਦਾ ਜਾਂਦਾ, ਕਿਵੇਂ ਸਲਫਾਸ ਮੇਰੇ ਪਿੰਡ ਦੇ ਖੇਤੀ ਮੌਲਦੀ ਜਾਂਦੀ, ਕਿਵੇਂ ਸਲਫਾਸ ਮੇਰੇ ਪਿੰਡ ਦੇ ਖੇਤੀ ਮੌਲਦੀ ਜਾਂਦੀ। ਤੁਸੀਂ ਸ਼ੇਰ ਸੁਣੋ, ਬਈ ਭਾਵੇਂ ਬਾਜ਼ਾਰ ਦੀ ਹਰ ਸ਼ਹਿ ਹੈ ਮਿਲਦੀ ਇਤਰ ਵਿੱਚ ਡੁੱਬੀ, ਭਾਵੇਂ ਬਾਜ਼ਾਰ ਦੀ ਹਰ ਸ਼ਹਿ ਹੈ ਮਿਲਦੀ ਇਤਰ ਵਿੱਚ ਡੁੱਬੀ, ਹਕੀਕਤ ਹੈ ਕਿ ਇਸਦੀ ਮਹਿਕ ਤਿਲ ਤਿਲ ਮੁੱਕਦੀ ਜਾਂਦੀ, ਹਕੀਕਤ ਹੈ ਕਿ ਇਸਦੀ ਮਹਿਕ ਤਿਲ ਤਿਲ ਮੁੱਕਦੀ ਜਾਂਦੀ। ਉਹ ਸੂਰਜ ਬਹੁਤ ਹੀ ਸ਼ਰਮਿੰਦਾ ਹੋ ਕੇ ਸੋਚਦਾ ਅੱਜ ਕੱਲ, ਉਹ ਸੂਰਜ ਬਹੁਤ ਹੀ ਸ਼ਰਮਿੰਦਾ ਹੋ ਕੇ ਸੋਚਦਾ ਅੱਜ ਕੱਲ, ਇੱਕ ਐਸੀ ਬਰਫ਼ ਹੈ ਜੋ ਆਪਣੀ ਅੱਗ ਵਿੱਚ ਪਿਘਲਦੀ ਜਾਂਦੀ। ਉਹ ਸੂਰਜ ਬਹੁਤ ਹੀ ਸ਼ਰਮਿੰਦਾ ਹੋ ਕੇ ਸੋਚਦਾ ਅੱਜ ਕੱਲ, ਇੱਕ ਐਸੀ ਬਰਫ਼ ਹੈ ਜੋ ਆਪਣੀ ਅੱਗ ਵਿੱਚ ਪਿਘਲਦੀ ਜਾਂਦੀ। ਤੋ ਚਿਰਾਂ ਤੋਂ ਖੇਤ ਮੇਰੇ ਤਰਸਦੇ ਪਾਣੀ ਨੂੰ ਪਰ ਇੱਧਰ, ਚਿਰਾਂ ਤੋਂ ਖੇਤ ਮੇਰੇ ਤਰਸਦੇ ਪਾਣੀ ਨੂੰ ਪਰ ਇੱਧਰ, ਘਰਾਂ ਨੂੰ ਡੋਬ ਨਸ਼ਿਆਂ ਦੀ ਨਦੀ ਹੈ ਮਚਲਦੀ ਜਾਂਦੀ। ਚਿਰਾਂ ਤੋਂ ਖੇਤ ਮੇਰੇ ਤਰਸਦੇ ਪਾਣੀ ਨੂੰ ਪਰ ਇੱਧਰ, ਘਰਾਂ ਨੂੰ ਡੋਬ ਨਸ਼ਿਆਂ ਦੀ ਨਦੀ ਹੈ ਮਚਲਦੀ ਜਾਂਦੀ। ਤੂੰ ਮੇਰੇ ਵਾਰਿਸ ਨਾ ਪਰਤੇ, ਮੇਰੇ ਵਾਰਿਸ ਨਾ ਪਰਤੇ, ਪਿੰਡ ਕਹਿ ਰਿਹਾ, ਮੇਰੇ ਵਾਰਿਸ ਨਾ ਪਰਤੇ ਖਾ ਲੈ ਲੱਗਦਾ ਹਨੇਰੇ ਨੇ, ਮੇਰੇ ਵਾਰਿਸ ਨਾ ਪਰਤੇ ਖਾ ਲੈ ਲੱਗਦਾ ਹਨੇਰੇ ਨੇ,
ਬਨੇਰੇ ਤੇ ਜਗਾਈ ਮੋਮਬੱਤੀ ਪਿਘਲਦੀ ਜਾਂਦੀ, ਬਨੇਰੇ ਤੇ ਜਗਾਈ ਮੋਮਬੱਤੀ ਪਿਘਲਦੀ ਜਾਂਦੀ, ਤੋ ਕਿਸੇ ਦੀ ਬੇਵਸੀ ਤੱਕਾਂ ਤਾਂ ਹੌਕਾ ਭਰ ਕੇ ਰਹਿ ਜਾਵਾਂ, ਕਿਸੇ ਦੀ ਬੇਵਸੀ ਤੱਕਾਂ ਤਾਂ ਹੌਕਾ ਭਰ ਕੇ ਰਹਿ ਜਾਵਾਂ, ਕਿਸੇ ਦੀ ਚੀਖ ਮੇਰੇ ਕਾਲਜੇ ਨੂੰ ਚੀਰਦੀ ਜਾਂਦੀ, ਕਿਸੇ ਦੀ ਚੀਖ ਮੇਰੇ ਕਾਲਜੇ ਨੂੰ ਚੀਰਦੀ ਜਾਂਦੀ, ਤੋ ਬਚੀ ਅੱਖਾਂ ਚ ਜਿੰਨੀ ਲੋ ਉਸੇ ਦੇ ਆਸਰੇ ਚੱਲੋ, ਬਚੀ ਅੱਖਾਂ ਚ ਜਿੰਨੀ ਲੋ ਉਸੇ ਦੇ ਆਸਰੇ ਚੱਲੋ, ਮੇਰੇ ਇਤਿਹਾਸ ਦੀ ਹਰ ਸਤਰ ਇਹ ਕੂਕਦੀ ਜਾਂਦੀ। ਚਾਰ ਸ਼ੇਰ ਮੈਂ ਤੁਹਾਨੂੰ ਆਖਰੀ ਗਜ਼ਲ ਦੇ ਸੁਣਾਊਂਗਾ, ਵੀ ਜੋ ਮੈਸੇਜ ਦੀ ਗੱਲ ਹੈ, ਸੁਨੇਹ ਦੀ ਗੱਲ, ਸ਼ਾਇਰ ਨੇ ਕੀ ਸੁਨੇਹਾ ਦੇਣਾ। ਅੱਜ ਜਿਹੜੇ ਸਾਰੇ ਸ਼ਰਾਬ ਦੇ ਖਿਲਾਫ਼ ਗੱਲਾਂ ਕਰਦੇ, ਸ਼ਾਮ ਨੂੰ ਸਾਰੇ ਦੋ ਦੋ ਡਰਿੰਕ ਲੈਂਦੇ ਆ, ਤੁਸੀਂ ਸਚਾਬ ਨਹੀਂ ਲੈਂਦੇ। ਮਜ਼ਾਜ ਸਾਹਿਬ ਬੜੇ ਵੱਡੇ ਸ਼ਾਇਰ ਸੀ, ਮਜ਼ਾਜ ਸਾਹਿਬ ਅਸਰਾਰ ਉਲ ਮਜ਼ਾਜ, ਉਹਨਾਂ ਨੂੰ ਉਹਦੇ ਇੱਕ ਬਾਦਸ਼ਾਹ ਜੀ ਉਹਨੇ ਬੁਲਾਇਆ ਤੇ ਉਹਨੂੰ ਕਹਿੰਦਾ ਵੀ ਭਾਈ ਤੇਰਾ ਮੈਂ 400 ਰੁਪਇਆ ਵਜ਼ੀਫਾ ਲਾ ਦੂੰਗਾ ਤੇ ਤੂੰ ਆਹ ਸ਼ਰਾਬ ਸ਼ੁਰੂ ਛੱਡ ਦੇ। ਤੇ ਮਜ਼ਾਜ ਸਾਹਿਬ ਨੇ ਜਵਾਬ ਦਿੱਤਾ ਵੀ ਜਿਹੜਾ 400 ਰੁਪਇਆ ਤੂੰ ਦੇਣਾ ਫਿਰ ਮੈਂ ਉਹਦਾ ਕਰੂੰਗਾ ਕੀ। ਸੋ ਚਲੋ ਮਜ਼ਾਕ ਸੀ, ਚਲੋ ਸ਼ੇਰ ਸੁਣੋ। ਇਹ ਜੰਗਲੀ ਬੁਲਾਵਾਂ, ਇਹ ਜੰਗਲੀ ਬੁਲਾਵਾਂ, ਧਿਆਨ ਨਾਲ ਸੁਣਿਓ ਪਲੀਜ਼, ਸ਼ੇਰ ਛੋਟੀ ਜੀ ਬਹਿਰ ਦੀ ਗਜ਼ਲ ਹੈ। ਇਹ ਜੰਗਲੀ ਬੁਲਾਵਾਂ ਘਰ ਵਿੱਚ ਬੁਲਾ ਨਾ ਬੈਠੀ, ਇਹ ਜੰਗਲੀ ਬੁਲਾਵਾਂ ਦਰ ਤੇ ਬੁਲਾ ਨਾ ਬੈਠੀ, ਇਹ ਜੰਗਲੀ ਬੁਲਾਵਾਂ, ਇਹ ਸਾਰੀਆਂ ਬੁਲਾਵਾਂ ਹੀ ਨੇ, ਚਾਹੇ ਉਹ ਨਸ਼ਾ ਆ ਚਾਹੇ ਜੋ ਕੁਝ ਵੀ ਆ, ਇਹ ਜੰਗਲੀ ਬੁਲਾਵਾਂ ਦਰ ਤੇ ਬੁਲਾ ਨਾ ਬੈਠੀ, ਜਿੰਨਾ ਕੁ ਘਰ ਹੈ ਬਚਿਆ ਉਹ ਵੀ ਗਵਾ ਨਾ ਬੈਠੀ, ਜਿੰਨਾ ਕੁ ਘਰ ਹੈ ਬਚਿਆ ਇਹ ਜੰਗਲੀ ਬੁਲਾਵਾਂ ਦਰ ਤੇ ਬੁਲਾ ਨਾ ਬੈਠੀ, ਜਿੰਨਾ ਕੁ ਘਰ ਹੈ ਬਚਿਆ ਉਹ ਵੀ ਗਵਾ ਨਾ ਬੈਠੀ, ਚਾਹੁੰਦਾ ਜੇ ਉੱਠ ਜਾਵੇ ਮੱਸਿਆ ਦੀ ਰਾਤ ਕਾਲੀ, ਚਾਹੁੰਦਾ ਜੇ ਉੱਠ ਜਾਵੇ ਮੱਸਿਆ ਦੀ ਰਾਤ ਕਾਲੀ, ਸਿਰਨਾਵਾ ਰੋਸ਼ਨੀ ਦਾ ਵੇਖੀ ਗਵਾ ਨਾ ਬੈਠੀ, ਚਾਹੁੰਦਾ ਜੇ ਉੱਠ ਜਾਵੇ ਮੱਸਿਆ ਦੀ ਰਾਤ ਕਾਲੀ, ਸਿਰਨਾਵਾ ਰੋਸ਼ਨੀ ਦਾ ਦੇਖੀ ਗਵਾ ਨਾ ਬੈਠੀ, ਤੋ ਠੰਡੀ ਹਵਾ ਦੇ ਬੁੱਲੇ ਬਣ ਗਏ ਤੂਫਾਨ ਤਾਂ ਕੀ, ਠੰਡੀ ਹਵਾ ਦੇ ਬੁੱਲੇ ਬਣ ਗਏ ਤੂਫਾਨ ਤਾਂ ਕੀ, ਤੂੰ ਜ਼ਿਹਨ ਅੰਦਰ ਜਗਦਾ ਦੀਪਕ ਬੁਝਾ ਨਾ ਬੈਠੀ, ਤੂੰ ਜ਼ਿਹਨ ਅੰਦਰ ਜਗਦਾ ਦੀਪਕ ਬੁਝਾ ਨਾ ਬੈਠੀ, ਤੋ ਪੌਣਾ ਤੇ ਕਰ ਸਵਾਰੀ। ਆ ਜਿਹੜੀ ਨਵੇਂ ਇਲੈਕਟ੍ਰੋਨਿਕ ਸਾਧਨ ਹੈ ਤੁਹਾਡੇ, ਸੰਚਾਰ ਸਾਧਨ, ਇਹ ਹਵਾ ਰਾਹੀਂ ਆਉਂਦੇ ਆਪਣੇ ਕੋਲ, ਆਪਣੇ ਬੈਡਰੂਮ ਤੱਕ ਆ ਗਏ। ਪੌਣਾ ਤੇ ਕਰ ਸਵਾਰੀ ਆਈ ਜੋ ਤੇਰੇ ਦਰ ਤੇ, ਪੌਣਾ ਤੇ ਕਰ ਸਵਾਰੀ ਆਈ ਜੋ ਤੇਰੇ ਦਰ ਤੇ, ਇਹ ਮਹਾ ਮਾਈ ਪੌਣਾ ਵਾਲੀ ਨੀ ਹੈਗੀ, ਇਹ ਦੂਜੀ ਪੌਣ ਹੈ। ਪੌਣਾ ਤੇ ਕਰ ਸਵਾਰੀ ਆਈ ਜੋ ਤੇਰੇ ਦਰ ਤੇ, ਤਹਿਜ਼ੀਬ ਜਾਂਗਲੀ ਦੇ ਬੂਟੇ ਲਗਾ ਨਾ ਬੈਠੀ, ਪੌਣਾ ਤੇ ਕਰ ਸਵਾਰੀ ਆਈ ਜੋ ਤੇਰੇ ਦਰ ਤੇ, ਤਹਿਜ਼ੀਬ ਜਾਂਗਲੀ ਦੇ ਬੂਟੇ ਲਗਾ ਨਾ ਬੈਠੀ, ਤੋ ਅੱਗ ਰਾਖ ਵੀ ਨਾ ਹੁੰਦੀ ਸਿਵਿਆਂ ਦੇ ਵਾਸਤੇ ਹੀ। ਪੰਜਾਬ ਨੇ 20 ਸਾਲ ਇਹ ਅੱਗ ਭੋਗੀ ਆ ਸਿਵਿਆਂ ਦੀ, ਅੱਗ ਰਾਖ ਵੀ ਨਾ ਹੁੰਦੀ ਸਿਵਿਆਂ ਦੇ ਵਾਸਤੇ ਹੀ, ਦੀਵੇ ਵੀ ਯਾਦ ਰੱਖੀ ਚੁੱਲ੍ਹੇ ਭੁਲਾ ਨਾ ਬੈਠੀ, ਦੀਵੇ ਵੀ ਯਾਦ ਰੱਖੀ ਚੁੱਲ੍ਹੇ ਭੁਲਾ ਨਾ ਬੈਠੀ। ਤੋ ਆਖਰੀ ਸ਼ੇਰ ਹੈ, ਜੋ ਰਾਤ ਭਰ ਸਫ਼ਰ ਵਿੱਚ ਤੁਰਿਆ ਸੀ ਨਾਲ ਤੇਰੇ, ਜੋ ਰਾਤ ਭਰ ਸਫ਼ਰ ਵਿੱਚ ਤੁਰਿਆ ਸੀ ਨਾਲ ਤੇਰੇ, ਉਸ ਚੰਨ ਕੋਲੋਂ ਦੇਖੀ, ਉਸ ਚੰਨ ਕੋਲੋਂ ਚੋਰੀ ਸੂਰਜ ਚੜ੍ਹਾ ਨਾ ਬੈਠੀ। ਮਿਹਰਬਾਨੀ, ਸ਼ੁਕਰੀਆ।